ਸਾਡੇ ਮਤਲਬ ਜਿਹੜੇ ਮੁਮਨੀ ਬਾਰਗ ਜ਼ਾਦ ਵਿੱਚ ਹੋ ਜ਼ੀਨਤ ਮਿੰਬਰ ਸਫੀਰ ਅਦਾ ਬਾਰਗ ਸਾਹਿਬ ਕਾਰੀਲ ਕੋ ਸਾਹਿਬ ਜ਼ਾਕਰ ਆਲ ਮੁਹੰਮਦ ਸ਼ਵਾਲ ਬਾਗ ਸੈਦ ਹੈ ਹੱਕ ਸੈਦ ਆਸਮ ਚ ਇਸ ਦੀ ਇਮਦਾਦ ਕਰੋ ਮੌਲਾ ਗਨਾ ਤੁਹਾਨੂੰ ਇਸ ਦਾ ਹਾਜ਼ਰ ਦੇਸੀ ਤਜ਼ੀਨਤ ਮਿੰਬਰ ਸ਼ਵਾਲ ਪਾਕਿਸਤਾਨ ਜ਼ਾਕਰ ਆਲ ਮੁਹੰਮਦ ਜ਼ਵਾਰ ਹਾਜੀ ਮਲੇ ਗੁਲਾਮ ਜਾਫਰ ਤਿਆਰ ਆ ਵੇਰਾ ਪਰ ਮੁਹੰਮਦ ਵਾਲੇ ਮੁਹੰਮਦ ਬੁਲੰਦਰ ਸਲਾਵਾ ਮੇਰੇ ਮਾਮਲਾ ਬਿਆਹ ਹੋਏ ਤਿਆਰ ਸੁਣ ਲਓ ਮੇਰੇ ਕੋਲ ਇਮਾਮ ਰਜ਼ਾ ਦੀ ਜ਼ਰੀ ਦੇ ਤਵੀਤ ਮਸਤ ਹੋਏ ਬੇ ਔਲਾਦ ਵਾਸਤੇ ਕਾਰੋਬਾਰ ਵਾਸਤੇ ਹਰ ਘਰ ਦੀ ਪਰੇਸ਼ਾਨੀ ਵਾਸਤੇ ਜਿਹਦੇ ਕੋਲ ਹਦੀਆ ਹੈ ਠੀਕ ਹੈ ਜਿਹਦੇ ਕੋਲ ਕੋਈ ਮੁਕਤੀ ਲੈ ਸਕਦਾ ਹੈ ਜਿਹੜਾ ਬੰਦਾ ਰਹਿ ਜਾਵੇ ਗੇਟ ਤੋਂ ਬਹਿ ਗਏ ਤੁਸਾਂ ਜੀਓ ਤੁਹਾਡੇ ਬੱਚੜੇ ਜੀਵਾਂ
अल्लाह इस नगरी नु आबाद रख, अल्लाह इस धरती नु सलामत रख। सुनन दे मूड च हो तो मेरे पढ़न तो दिल है। आवाम सामाई पब्लिक अगर तवज्जो न करे ते गल्लां नबियां दियां भी समझ नहीं। बच्चे जीवान पहली सतर आके चेक करें ना जो किस मंजिल पे बैठे। पूरी जिम्मेवारी नाल मिंबर मोहम्मद ते प्यादा तू मन्ने ताई अली तू न मन्ने ताई अली अली स्वास्ते अली है जो अली नू बनावण वाला भी अली दिलां दी डायरी ते भेरे वाले दे जुमला नोट करो रफ डायरी ते नहीं बलोज महशर अल्लाह दी अदालत च अपने जुमले सजा मिलन इमाम जमाना दी गैबत ते कुबरा दी कसम है मजलत से हुसैन चुस बंदे बोलना है ज्यादा बोलना मेरे मुर्शद अली नू चंगा लगदा ना पुकारेगा अली को साफ सुथरी मार जाएगा मुनाफिक ना पुकारेगा अली को यूं नापाक जुबानों पे ये नाम आ नहीं सकता। हाथ खड़ा कर नारा है अली अजीम मजमाए जेड़ा कोई करबला लेंदा दरवाजा पिंदे जो कुछ करबला वाले अता करन उस अता ते फखर करो। थके लग जाओ ना दने कसम रसूल के पुत्रां दी बद वक्त बंदा इत्थे बोलदा नहीं वक्तां ला चुपरां मनुजम तरिमजी कसम इमाम हुसैन दे आखरी साल दी ये वो महफल है जिथे डूंगे बंदे बोलदे तुसां जीओ तुहाडे बचड़े जीवां जमीना दी आसमान मेरा मुकद्दर है बेकदरियां लोग नहीं पे पढ़ता जमीना दी आसमान मेरा मुकद्दर बुलंद आसमान दे पस्तो के दावे करेगी एक है जिकी दावे बड़े कोई दलील बेकदरियां लोग नहीं पे पढ़ता मिसल ठीक करे भाई और फिक्र तो सौरा लन न्याज दे इन्हों को फ्री हो गए नहीं बात नहीं हाँ जी आसमान दे दलील ते बड़े सुलझो चेहरे मेरे सामने चलाकियां मैं नहीं आंदियां जाकरी मैं नहीं जेड़ा बंदा बंदियां दी केक लै लै ते इमाम हुसैन बादशाह दी केक नहीं लैंदा छत्तियां जिलियां च दफ्यो करो
ਲੱਗੀਆਂ ਸੀ ਰਾਜੀਆਂ ਹੁਣ ਸਾਰੇ ਬੋਲ ਕੋਈ ਗੱਲ ਨਹੀਂ ਹੁੰਦੇ ਇੱਕ ਦਿਨ ਮਲੇ ਗੁਰੂ ਸੇ ਕਹਿਣੇ ਲੱਗੀ ਜ਼ਮੀਨ ਆਸਮਾਨ ਹੈ ਤੇ ਮੈਂ ਜਿਤਨਾ ਕੁ ਬੁਲੰਦ ਹੋਵਾਂ ਅਰਮ ਤੋਂ ਜ਼ਮੀਨ ਤੇ ਗੱਲ ਅਰਮ ਤੋਂ ਜ਼ਮੀਨ ਕਹਿ ਯਾਰ ਤੂੰ ਕੋਸ਼ਿਸ਼ ਕਰੋ ਕੋਈ ਮੇਰੀ ਗੱਲ ਬਣ ਸੂਰਜ ਆ ਕੇ ਮੈਂ ਜਵਾਬ ਦੇਵਾਂ ਜ਼ਮੀਨ ਨੂੰ ਆਸਮਾਨਾਂ ਤੇ ਕਿਉਂਕਿ ਮੁਹੱਬਤ ਦੀ ਪੁਸਤਕ ਹੋਏ ਤੇਰੇ ਚ ਗਰਮੀ ਹੈ ਉੱਥੇ ਨਰਮੀ ਦੀ ਜ਼ਰੂਰੀ ਬੜਾ ਮਜ਼ਾ ਆ ਰਿਹਾ ਗੱਲ ਕਰਨ ਦਾ ਪਾਣੀ ਚਾਹਨਾ ਤੇ ਮੈਂ ਜਵਾਬ ਦੇਵਾਂ ਆਸਮਾਨਾਂ ਤੇ ਚੂਕੇ ਤੂੰ ਮੇਰੇ ਚਾਹੁੰਦੇ ਤੂੰ ਜਵਾਬ ਦੇਵੇਂ ਮੈਨੂੰ ਤੁਸੀਂ ਕਿਰਾਏ ਸੱਤੂ ਵਾਲਿਆਂ ਤੇਰੀ ਜ਼ਿੰਦਗੀ ਚੰਨ ਪਿੱਛੇ ਮੈਨੂੰ ਪਤਾ ਹੈ ਫਰਕ ਹੋ ਜਾਏ ਮੈਂ ਚਲੋ ਕਰੀ ਲੋਕ ਚਲੋ ਮੇਰੇ ਆਖਣ 'ਤੇ ਕਿਹੜੀ ਤਕਲੀਫ ਕਰਿਆ ਹੈ ਪੂਰਾ ਮਹੀਨਾ ਨਾ ਲਿਖਿਆ ਹੈ ਕਿ 14 ਤਾਂ ਚੰਨ ਚਵੰਦਾ ਲੰਘਦੇ ਲੱਗਦੇ ਵੇਖੀ ਹੈ ਚੰਨ ਜਦ ਗੌਰ ਨਾਲ ਵੇਖਣ ਦੀ ਅਤੇ ਚੰਨ ਇੱਕ ਨੁਮਾਇਆ ਤੌਰ 'ਤੇ ਦਾਗ ਬਣਾ ਜ਼ਮੀਨਾਂ ਆਇਆ ਮੇਰੇ ਨਸੀਬ ਪਰਚਮ ਹੁਸੈਨ ਆਇਆ ਮੇਰੇ ਨਸੀਬ ਪਰਚਮ ਹੁਸੈਨ ਆਇਆ ਮੇਰੇ ਨਸੀਬ ਪਰਚਮ ਹੁਸੈਨ ਆਦਾ ਪਿਆ ਮਹਾਤਾ ਨੇ ਕਹਾ ਮੇਰੇ ਸੀਨੇ ਪੇ ਦਾਗ ਦੇ ਹੋਤਾ ਹੈ ਆਸਮਾਂ ਪੇ ਵੀ ਮਾਤਮ ਹੁਸੈਨ ਤੇ ਨਬੀ ਦਾ ਵਸੀ ਬਹ ਗਿਆ ਬਾਹਰ ਆ ਕੇ ਸ਼ੇਰੇ
جلی گئے ڈاکٹر بیٹھے ہی اتنے آنے میں جو مکھیاں کیڑیاں نکل لگی ہیں باہر آ کے شیر جلی گئے. اللہ پاک نے رئیس انبیاء نے فرمایا سونا عرش سے آ جا عرش مولا کر اللہ دی قدر نال میں گل نہ پہ کروں دوواں جہاں دا خالق فرما رہے محمد عرش سے آ جا عرش مولا کر نانے تے نواسے دا منظم شاہ جی نہار دے نانے تے نواسے دا نانا عرش گیا عرش مولا ہو گیا نواسا جنگل چ گیا کربلا مولا رسول جا رہا ہے محمد مصطفیٰ جان دے تیرے میرے سمجھاون کے خاطر سفر کر رہے ہیں رستے سوچتے وینگے بول سکتا نہیں بول پوے تے اللہ اللہ نہیں جانا نہ بولے تو میزبانی فرق اس لیے لکھا میں سارے نہ رسول سوچتے پے جانتے ہیں تیرے میرے سمجھاون کی خاطر بول سکتا نہیں بول پوے تے اللہ اللہ نہیں جانا ویسے پیا ان کی جات باسی قوم جات بلیسی ماں کا بڑا کرم ہے میں دس سے بھی سکتا کہ کتنا فیض محمد کی اور ماں دستور ہے ماں دستور کیا نہ مولا اتنا ہو زیادہ دے میں سونے کے حق کا نال اس دیوار سے شیر لکھا جلنا پڑا تاکہ پنڈ کی برادران جس نے مجلس کرائیں گے دین سامنے پوے تو بندہ پنجاب پتی آدمی شیر رسول جا رہا ہے بڑا مزہ آ رہا ہے قصیدہ پڑھنا ہوش ہے قصیدہ سمجھانا ہوش ہے رسول جا رہا بریسی کون پوری جا کے باسی کون جا منزل مراد پہ پہنچے سرکار علامہ سوری احمد وقت یہ ٹائم بھی تو گڑنا نہیں پگڑی بن جانا منی والے بندے کوئی نہیں پگڑی بدی ہوئے منی والے بابر شاہ پگڑی کہتا ہے کوئی پتا نہیں جی میں مسائل پہ پڑھتا تو بچ آ گئے بار خادم شاہ کیا شاہ جب تن فلائے لمبے ہی نہیں تو میں آنا پہ ہی لیکن جس پاس کرو نا وہ ساری کرنا آکر ریلی صاحب آکر تو پریشر تو نہیں آتا نہیں بول پوے تو اللہ اللہ نہیں آتا نہ بولے تو میزبانی فرق لینگے پہ ہاں ان کی جات باسی کون ان کی جات بولے سی عظیم مجمع ہے باہر آ کے شیرے جلی بہ گیا ہے باہر آ کے شیرے جلی بہ گیا ہے منزل مراد تے پہنچے نتیجہ پڑھنا چاہنا اپنی جگہ
ਹਜ਼ੂਮਤ ਮੈਂ ਬਾਹਰਾ ਕਿਸ਼ੇਰੇ ਜਲੀ ਪੈ ਗਿਆ ਬਾਹਰਾ ਕਿਸ਼ੇਰੇ ਜਲੀ ਪੈ ਗਿਆ ਨਤੀਜਾ ਪੜਨਾ ਚਾਹਨਾ ਰੱਬ ਨੇ ਦਿਖਾਇਆ
ਲੱਡੂ ਵਾਲਿਓ ਜਿਸ ਸ਼ਹਿਨਸ਼ਾਹ ਦੇ ਹੱਥਾਂ ਹਜ਼ਰਤ ਆਦਮ ਬਣਾਏ, ਮੈਨੂੰ ਕਸਮ ਹੈ ਇਮਾਮ ਹੁਸੈਨ ਦੇ ਆਪਣੇ ਸਾਹਿਬ ਜਿਸ ਸ਼ਹਿਨਸ਼ਾਹ ਦੇ ਹੱਥਾਂ ਹਜ਼ਰਤ ਆਦਮ ਬਣਾਏ, ਤੁਹਾਡੀਆਂ ਧੀਆਂ ਨੂੰ ਮੁਸਲਮਾਨਾਂ ਇਤਨਾ ਮਾਰਿਆ ਜੋ ਬੇਟੇ ਗਈਏ ਤਾਂ ਫਿਰਾ ਨਹੀਂ ਸੀ ਆਪਣਾ ਕੋਈ ਸ਼ਿਆ ਬੋਲੋ ਮੇਰਾ ਪੂਰੀ ਖਰਾਬ ਹੈ ਪੂਰਾ ਮਾਹੌਲ ਆਉਗੀ ਮੈਂ ਦੱਸ ਤੋ ਫਿਰ ਲੋਕ ਦੇ ਘਰ ਚ ਵੈਸੀ ਕਿ ਮੇਰਾ ਘਰ ਵੀ ਕੋਈ ਨਹੀਂ ਮਿਹਰਬਾਨੀ ਕਰੋ ਮੇਰੀ ਥੋੜੀ ਥੋੜੀ ਤਾਂ ਕਿ ਮੈਂ 40 ਦਿਨਾਂ ਦੇ ਅੰਦਰ ਬਿਰਾ ਦਾ ਚੇਲਨ ਕਰ ਸਰਾਬ ਸਤੂ ਵਾਲਿਓ ਬੀਬੀ ਜ਼ੈਨਬ ਕਿਹੜੀ ਗਰੀਬ ਭੈਣ ਜਿਸ ਪੌਣੇ 2 ਸਾਲ ਦੇ ਬਾਅਦ ਬਿਰਾ ਦਾ ਚੇਲਨ ਕੀਤਾ ਮੁਲਕ ਦੇ ਲਾਕਰ ਫੜ ਗਏ ਜੋ ਜ਼ਿੰਦਾਨ ਤੋਂ ਨਿਕਲੇ ਅਤੇ ਅਕਬਰ ਦੀ ਜਾਗੀ ਕਿਸ ਲਾਕਰ ਨੇ ਪੜਿਆ ਜੋ ਜ਼ਿੰਦਾਨ ਤੋਂ ਨਿਕਲੇ ਅਤੇ ਕਰਬਲਾ ਮੁਲ ਮੇਰੀ ਜੁਲਤ ਨਹੀਂ ਜੋ ਮੈਂ ਤਰਦੀਕ ਕਰਾਂ ਕਿ ਉਹਨਾਂ ਗਲਤ ਪੜਿਆ ਜਿਹਨਾਂ ਪੜਿਆ ਉਹਨਾਂ ਠੀਕ ਪੜਿਆ ਸਵਾਲ ਕਰੋ ਪੜਿਆ ਲਿਖਿਆ ਮਜਮਾ ਜਾ ਸਕਦੇ ਆ ਲਹਿਦਾ ਲਹਿਦਾ ਤਾਰੀਖ ਪੜੀ ਹੈ ਜ਼ਾਕਰੀ ਨੇ ਮੈਂ ਅਕਬਰ ਦੀ ਜਾਗੀ ਵੀ ਚਾਹੀਏ ਰਾਜਾ ਨਾ ਕਰਬਲਾ ਮਿਲੋ ਮੇਰੇ ਤੇ ਸਵਾਲ ਕਰੋ ਜਾ ਸਕਦਾ ਯਾਰ ਬਸ ਕਿੱਥੇ ਹੈ ਸੁਣਾਵਾ ਜਿਤਨੇ ਮੁਕਰਾਨੀ ਇੰਤਲਾਬ ਨ ਕਰਾਂ ਆਈ ਜਾਬਰ ਦੇ ਗੁਲਾਮ ਨੇ ਦੱਸਿਆ ਹੈ ਕਿ ਸ਼ਾਮ ਦੀ ਤਰਫੋਂ ਇੱਕ ਕਾਫਲਾ ਅਜੀਬ ਹਾਲਤ ਕਾਫਲੇ ਦੀ ਚੰਗ ਪਰ ਦੇ ਡਾਰੇ ਮਾਮਲਾ ਤੇ ਸਵਾਰੇ ਨਾ ਤਾਂ ਇੱਕ ਸਾਲ ਆ ਰਹੇ ਜਿਹੜਾ ਬੀਮਾਰ
ਜਦ ਸਾਲ ਹੋ ਗਿਆ ਮੈਂ ਤੇਰੀ ਨੌਕਰੀ ਦੇ ਰਿਹਾ, ਮੈਂ ਤੇਰੇ ਕੋਲ ਉਜਰਤ ਨਹੀਂ ਹੁੰਦੀ, ਅੱਜ ਮੈਂ ਮੰਗਦਾ ਕਿਹੜੀ ਉਜਰਤ? ਸਾਡੇ ਸਾਲਾਰ ਦੇ ਨਾਲ ਸਖ਼ਤ ਗੁਫ਼ਤਗੂ ਨਾ ਕਰੀ। ਉਹ ਸਾਚਾ ਆਸਾਰ ਐਸੇ ਮੁਮਕਿਨ ਹੈ ਜਿਹੜੀਆਂ ਗੱਲਾਂ ਕਰੀਦੇ ਉਹ ਮਰਨ ਜਦ ਰੱਬ ਦਾ ਜਲਦੀ ਚੋ ਕਰੀਬਾ ਇਹ ਸਾਹਮਣੇ ਸਾਲਾਰ ਖੜਾ ਹਜ਼ਰਤ ਜਾਬਰ ਦੀ ਬਿਨਾਈ ਕਮਜ਼ੋਰ ਆਈ ਰੋ ਰੋ ਇਮਾਮ ਹਜ਼ਰਤ ਜਾਬਰ ਫਰਮਾਇਦੇ ਸਾਲਾਰ ਬਿਮਾਰ ਸ਼ਾਇਦ ਤੇਰੇ ਇਲਮ ਵਿੱਚ ਨਹੀਂ ਇਹ ਜੰਗਲ ਜੰਗਲ ਨਹੀਂ ਦੇਣਾ ਮੁਹੱਲਾ ਬੰਦਾ ਇਸ ਨਗਰੀ ਦਾ ਸਰਦਾਰ ਕਿਸੇ ਨੂੰ ਕੁਝ ਨਹੀਂ ਆਉਂਦਾ ਜਿਹੜਾ ਨਗਰੀ ਦਾ ਜਰਨਾਇਲ ਹੈ ਉਹਦੇ ਸਖ਼ਤ ਆਦਰ ਮੈਂ ਸਾਰੇ ਤੁਹਾਡੀ ਜ਼ਿਆਰਤ ਕਰਾਂ ਸ਼ਹਿਨਸ਼ਾਹ ਹਜ਼ਰਤ ਅੱਬਾਸ ਦੀ ਜ਼ਿਆਰਤ ਕਰੋ ਵਕਤ ਮਿਲੇਗਾ ਜਿਹੜਾ ਜਰਨਾਇਲ ਹੈ ਉਹਦੇ ਸਖ਼ਤ ਆਦਰ ਜਰਨੈਲ ਦਾ ਹੁਕਮ ਹੈ ਤੁਹਾਡੇ ਜਿਹੜੀਆਂ ਅਮੀਰ ਹੋਵੇ ਮਾਹਨਤ ਲਵੇਨ ਪੈਦਲ ਤੁਰੋ ਇਹ ਮਾਂ ਮੈਂ ਵਕਤ ਫਰਮੈਂਦੇ ਨਾ ਕਰ ਪੈਦਲ ਨਾ ਤੁਰ ਸਕਣ ਅਗਰ ਪੈਦਲ ਨਾ ਤੁਰ ਸਕਣ ਵਕਤ ਸਾਚਾ ਕਾਨੂੰਨ ਵਿੱਚ ਇੱਕ ਰਿਆਇਤ ਰੱਖੀ ਜੋ ਵੱਲਾ ਮਾਰ ਕੇ ਜਾਗੀਰ ਦੇ ਬਾਅਦ ਗੁਜ਼ਰੋ ਇਮਾਮ ਫਰਮਾਇਦੇ ਮੈਂ ਪੁੱਛ ਸਕਦਾ ਜੋ ਜਰਨੈਲ ਦਾ ਨਾਮ ਅਗਰ ਬਿਸਮਿਲ੍ਲਾ ਰਹਿਮਾਨ ਰਹੀਮ ਗਰੀਬਾਂ ਦੀ ਆਸ ਹਜ਼ਰਤ ਅੱਬਾਸ ਜਿਵੇਂ ਪਹਿਲੇ ਮਾਮਲ 'ਤੇ ਬੈਠੀ ਹੈ ਨਾ ਅਤੇ ਮੁੱਦਤ ਦੇ ਬਾਅਦ ਅਦਬ ਦੇ ਨਾਲ ਫਿਰ ਆ ਦਾ ਨਾਂ ਸੁਣਿਆ ਅੱਜ ਸੱਜਾਦ ਦੇ ਥੱਕ ਨੇ ਪਿਆ ਅਤੇ ਹਿੱਕ ਦੇ ਮਨ ਰਾਤਰੀ ਅਦਬ ਦੇਖਿਆ ਨੌ ਮਰਤਬਾ ਪੁੱਛਿਆ ਜਾਬਰ ਨੇ ਦੱਸਿਆ ਜਾਬਰਾ ਦਾ ਬਿਮਾਰ ਮਹਿਸੂਸ ਹੁੰਦਾ ਹੈ ਸਾਡੇ ਜਰਨੈਲ ਨਾਲ ਕੋਈ ਤੁਹਾਡਾ ਰਿਸ਼ਤਾ ਕਾਫਲੇ ਆਏ ਕਿਸੇ ਨੇ ਨਹੀਂ ਪੁੱਛਿਆ ਜਿਵੇਂ ਤੁਸੀਂ ਪੁੱਛਦੇ ਵਕਤ ਜ਼ਾਇਆ ਨਾ ਕਰੋ ਪਰਦੇਦਾਰ ਨੂੰ ਆਖੋ ਗਾਜ਼ੀ ਦਾ ਹੁਕਮ ਹੈ ਲਾਣਾ ਹੀ ਪੌਸੀ ਤੁਰਨਾ ਹੀ ਪੌਸੀ ਜਾਬਰ ਦੀ ਜ਼ਬਾਨ ਵਿੱਚ ਤਲਖੀ ਆਈ ਗੈਰਤ ਦੇ ਸਮੁੰਦਰ ਦਾ ਬੰਦ ਟੁੱਟ ਗਿਆ ਇਮਾਮ ਫਰਮਾਇਦੇ ਕਰ ਤੁਰਸ਼ ਕਲਾਮੀ ਬੰਦ ਜਾਬ ਮੇਰੇ ਟੁੱਟੇ ਹੋਏ ਜ਼ਖਮ ਦੁਖਾ ਨਹੀਂ ਵੰਜਿਆ ਤੂੰ ਫਜ਼ਲ ਦੇ ਬਾਬੇ ਤੂੰ ਮੇਰੇ ਪਰਦਾਦਾ ਹੁਕਮ ਦਿੱਤਾ ਨੇ ਬਹਿਣ ਮੇਰੇ ਪ੍ਰੋਗਰਾਮ ਵਿੱਚ ਨਹੀਂ ਲੇਕਿਨ ਮੋਮਨ ਇਹਨਾਂ ਦੇ ਹੁਕਮ ਦਿੱਤਾ ਵੀ ਉਹ ਚੇਰਮ ਦੀਆਂ ਮਜਲਸਾਂ ਲਹਿ ਪਈਏ ਆਜ਼ਾਦੀ ਦਾ ਹੁਕਮ ਕਬਰੇ ਅੱਬਾਸ ਦੇ ਕਰੀਬ ਆਏ ਅੱਗੇ ਅੱਗੇ ਜਨਾਬ ਸਜੇ ਦੇ ਸਜਾਦ ਪਿੱਛੇ ਪਿੱਛੇ ਛੱਬੀ ਵਾਰ ਦਰਦਵਾਰਾਂ ਭੈਣ ਚਲਾਵਾਂ ਦਾ 14 ਮਾਸੂਮਾਂ ਤੋਂ ਕਰਾਂ ਮੇਰੀ ਦੁਆ ਹੈ ਅਗਲਾ ਚੇਰਮ ਤੁਸਾਂ ਕਰਬਲਾ ਇੱਕ ਸਤਰ ਸੁਣੋ ਬਾਈ ਜਿਹੜੇ ਲੀਜ ਕੇ ਆਏ ਹੋ ਸੁਣੀਏ ਸੁਣੀ ਰਹੋ ਸ਼ੀਏ ਸ਼ੀਆ ਰਹੋ ਚਾਚੇ ਦੀ ਕਬਰ ਦਿੱਤੀ ਸੱਜੇ ਦੇ ਸੱਜਾਦ ਨੇ ਜ਼ਖਮੀ ਪਰੇਸ਼ਾਨੀ ਕਬਰ 'ਤੇ ਜਿਵੇਂ ਨਮਾਜ਼ੀ ਤੋਂ ਸ਼ਬਦ ਹੈ
ਮੇਰੇ ਤੇ ਸਵਾਲ ਕਰੋ ਮੁਨਜ਼ਮ ਸ਼ਾਹ ਜੀ ਚਾਚਾ ਸਮਝ ਕੇ ਚਾਚਾ ਸਮਝ ਕੇ ਚਾਚਾ ਸਮਝ ਕੇ ਸਭ ਇੱਥੇ ਨਹੀਂ ਵਫਾ ਦੀ ਸਜਦਾ ਦਾ ਸਜਾਦਾ ਲੈ ਚਾਚਾ ਚੰਗੇ ਰਹੋ ਜਿਹੜੇ ਹੀ ਕੁਮਾਰ ਪੁੱਠ ਕਮਰੇ ਬਾਤ ਆਏ ਸਜਾਦ ਇੱਕ ਵਾਰ ਪੁੱਠਿਆ ਤੇ ਤੂੰ ਚਾਚਾ ਦੀ ਕਬਰ ਨੂੰ ਗਲਤ ਨਾ ਲਾ ਕੇ ਹੁਣ ਮਿਲੋ ਬਿਰਾਮਨ ਮੇਰੀ ਸਹਿਰਾ ਜੀ ਕਿਹੜੇ ਬਿਰਾਨ ਮਿਲਾਂ ਅੱਬਾਸ ਫਿਰਾਂ ਨੂੰ ਜਾਂ ਹੁਸੈਨ ਬਿਰਾ ਗਾਜ਼ੀ ਦੀ ਕਮਰ ਕੰਬੀ ਆਵਾਜ਼ ਕਹਿ ਦੱਸੇ ਜੋ ਮੈਂ ਤੇਰਾ ਫਿਰਾਂ ਜੇ ਬਿਰਾ ਦੀ ਕਬਰ ਤੇ ਬਹਿਣੀ ਨਾ ਉਹ ਸਾਹਮਣੇ ਮੇਰੇ ਮੁਰਸ਼ਦ ਦੀ ਕਬਰ ਕਬਰ ਤੇ ਆਈਏ ਕੀ ਆ ਤੇਰਾ ਬੀਬੀ ਪਜਾ ਤੀ ਸ਼ਾਮ ਦੀ ਕਬਰ ਕੰਬੀਏ